जिन्हां दे विच मनजीत तनेर जी का नाम भी सी, झूठा कतल का मुकदमा पाता जाता है। तो उदों जदों सुप्रीम कोर्ट ने भी उम्र कैद की सज़ा नूं कन्फर्म कर दिता, पक्का कर दिता, तो किसान जथेबंदियां ते होर लोक जथेबंदियां या तो वध जथेबंदियां ने रल के जेल दे सामने लगातार इकट्ठ किया। तो वह घरों कह के तुरे सी कि असी मनजीत तनेर नूं वापस नाल लैके आवांगे। तो यह एक तरह की इतिहास दे विच एक खास उदाहरण बनी है। सुप्रीम कोर्ट वालों उम्र कैद की सज़ा पक्की की हुई, तो लोगों का इकट्ठ जिहड़ा है उस सज़ा नूं रद्द करवा के मनजीत तनेर नूं वापस लैके आया। यह लोगों की शक्ति है, लोगों की ताकत है। मैं तुहानूं सुनेहा देना चाहुंदा, अज भी 6 महीने तो वध समा हो गया साडियां किसान जथेबंदियां नूं लड़दे हुए, 4 महीने तो ज़्यादा समा हो गया दिल्ली के बार्डर से बैठे हुए, 300 तो वध साडे किसान वीर शहीद हो चुके ने। अज भी जे असी उन्हें कांग्रेस के अकालिया के पिछे पूछा लाने तुरे फिरते हैं तो लख लानत है साडे जिंदा होण ते, लख लानत है साडे गुरु गोबिंद सिंह जी के सिख कहाण ते, लख लानत है शहीद भगत सिंह के वारिस कहाण ते, लख लानत है उन्हें चार साहबजादे के वारिस कहाण ते। जे अज भी असी उन्होंने नहीं परखते, जे अज भी असी उन खेड़ा नहीं करते संघ किसान मोर्चा के नाम से, तरह तरह के इकट्ठ किए जाते हैं, तो यही पक्का मन के उही पाने पा के उन्हें पार्टियां के लोग स्टेज पर आके कहते ने असी किसान। लेकिन दोस्तों बिल्ली थैलों बाहर बहुत बार आ चुकी है, हुण साडा फर्ज बनता असी उन्हां नूं पहचानिए जिन्होंने साडे पंजाब नूं तबाह किया, साडी जवानी नूं तबाह किया, साडे अकाल तख्त साहब नूं टाया, साडे नाल धक्का किया हर थां ते, असी उन्हां नूं पछाणिए। ना कांग्रेस घट है ना अकाली घट ने, ते जे सानूं किते ऐ लगदा मेरा काम हो जाएगा इस करके असी MLA दे पिछे पूछे लाने हैं, MLA दे गोडे हथ लाने हैं। तो एक उदाहरण मैं तुहानूं दसी है, किसे MLA MP की लोड़ नहीं है, जे तुहाडा कट्ठ मजबूत है ना, उम्र कैदां दीआं सज़ावां भी रद्द होंदियां ने, आ काले कानून भी रद्द होणगे सिर्फ तुहाडे कट्ठ दे सिर ते। मैं ज़्यादा समां नहीं लैणा, ओह आगू ओह शेर ओह बहादुर योधा तुहाडे विच अज एक एक शब्द अपने दिल च बसा के जायो। मैं बेनती करदा जोरदार नारियां दे विच मैं उन्हां नूं इनवाइट करदा, सरदार मनजीत सिंह तनेर सूबा सीनियर मीत प्रधान भारतीय किसान यूनियन एकता डकौंदा, किसान मजदूर एकता जिंदाबाद, किसान मजदूर एकता जिंदाबाद, लोक विरोधी सरकारां मुर्दाबाद, मनजीत सिंह जी तनेर। बंब बंदूकां सकण ना रोक। किवें भी साथी दुआबे वाले ठीक हो? वाहिगुरु जी का खालसा, श्री वाहिगुरु जी की फतेह। सब तो पहला थोड़े चरणों च एक बेनती करनी है, जे मान लोगे तो मान लोगे भाई बार फिरन वाले हो, पंजाब दे विच जिहो जी पवित्र धरती आ सुल्तानपुर लोधी दी, जदों दिल्ली के बार्डर तो तुरे सी ये मन च धार के तुरे सी भी बाबा नानक है इत्थे, हैगा बई। असी जाके इस पंडाल की फोटो दिल्ली के बार्डर से दिखाउणी है, जे फोटो इत्थे ऐ दिखाती भी आ कलर पए पए ने, मैनू लगता सानू माफ नहीं करना दिल्ली वाले ने भी तुसी छड के भज गए सी,
ਤੇ ਉੱਥੇ ਲੋਕਾਂ ਨੇ ਇਕੱਠ ਨਹੀਂ ਕੀਤਾ। ਇਕੱਠ ਕਰਨ ਨੂੰ ਬਾਏ ਜਿਹੜੇ ਬਾਹਰ ਬੈਠੇ ਆ ਵੀਰ ਬਾਹਰ ਤੁਰੇ ਫਿਰਦੇ ਉਹਨਾਂ ਨੂੰ ਬੇਨਤੀ ਆ ਵੀ ਇੱਕ ਵਾਰੀ ਪੰਡਾਲ ਭਰ ਦਿਓ ਫਿਰ ਫੋਟੋ ਖਿਚਾ ਕੇ ਚਲੇ ਜਾਇਓ ਯਾਰ। ਠੀਕ ਨਹੀਂ ਬਈ ਇਹ ਗੱਲ ਜੀ। ਬਾਹਰਲੇ ਵੀਰਾਂ ਨੂੰ ਮੈਨੂੰ ਲੱਗਦਾ ਸੁਣਦਾ ਹੀ ਨਹੀਂ ਯਾਰ, ਸਾਡੇ ਮਾਲ ਵਿੱਚ ਤਾਂ ਸੁਣ ਪੈਂਦਾ ਹੈ। ਵਲੰਟੀਅਰ ਵੀਰਾਂ ਨੂੰ ਬੇਨਤੀ, ਉਹਨਾਂ ਨੂੰ ਹਲੂਣ ਕੇ ਜੇ ਦੱਸ ਦਿਓ ਗੱਲਾਂ 'ਚ ਜੁੜੇ ਨੇ, ਉਹਨਾਂ ਨੂੰ ਕਿਹਾ ਥਾਂ ਭਰ ਦਿਓ ਅਸੀਂ ਫੋਟੋ ਲੈਣੀ ਹੈ ਕਿਰਾਂ। ਪਿਆਰੇ ਕਿਰਤੀ ਵੀਰੋ, ਕੋਸ਼ਿਸ਼ ਕਰਾਂਗੇ 15-20 ਮਿੰਟ ਤੁਹਾਡੇ ਨਾਲ ਗੱਲ ਹੋ ਜੇ, ਪਰ ਗਰੰਟੀ ਕੋਈ ਨਹੀਂ ਕਿਉਂਕਿ ਰਗਾਂ ਦਾ ਬੁਰਾ ਹਾਲ ਹੈ। ਫਿਰ ਵੀ ਕੋਸ਼ਿਸ਼ ਕਰਦੇ ਹਾਂ ਜਿੰਨਾ ਕਿ ਗੱਲਬਾਤ ਹੋ ਸਕੀ। ਸਭ ਤੋਂ ਪਹਿਲਾਂ ਸਟੇਟ ਸੈਕਟਰੀ ਸਾਹਿਬ ਨੇ ਦੱਸਤਾ ਵੀ ਮੈਂ ਤੁਹਾਡੇ ਸਾਹਮਣੇ ਆਇਆ ਕਿਵੇਂ ਆ। ਅੱਜ ਦੇ ਦਿਨ ਮੈਂ ਜੇਲ੍ਹ ਵਿੱਚ ਹੋਣਾ ਸੀ ਅਤੇ 12 ਸਾਲ ਮੈਂ ਜੇਲ੍ਹ 'ਚ ਕੱਟਣੇ ਸੀ, ਪਰ ਇੱਕ ਹੁੰਦੀ ਆ ਸੇਧ, ਜੇ ਜਥੇਬੰਦੀਆਂ ਸਹੀ ਸੇਧ ਦੇ ਦੇਣ ਅਤੇ ਸਹੀ ਸੇਧ ਦਾ ਲੋਕ ਸਾਥ ਦੇ ਦੇਣ ਫਿਰ ਕੀ ਬਣ ਜਾਂਦਾ, ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜਾਲਮ ਦੇ। ਪਿਛਲੇ 2019 ਦੇ ਵਿੱਚ 30 ਸਤੰਬਰ 2019 ਨੂੰ ਮੈਂ ਬਰਨਾਲਾ ਜੇਲ੍ਹ ਦੇ ਵਿੱਚ ਗਿਆ ਸੀ ਅਤੇ 15 ਨਵੰਬਰ 2019 ਨੂੰ ਤੁਸੀਂ ਮੈਨੂੰ ਦੁਆਰੇ ਝੰਡਾ ਉਸੇ ਕਿਸਾਨ ਜਥੇਬੰਦੀ ਦਾ ਚੁਕਾਤਾ ਅਤੇ ਜਦੋਂ ਜੇਲ੍ਹ ਦੇ ਵਿੱਚੋਂ ਦਰਵਾਜ਼ੇ ਦੇ ਵਿੱਚੋਂ 14 ਨਵੰਬਰ ਨੂੰ ਪੈਰ ਬਾਹਰ ਕੱਢਿਆ ਸੀ ਤਾਂ ਸੀਸ ਲੋਕਾਂ ਵਾਸਤੇ ਦਾਨ ਕਰਤਾ। ਦਾਨ ਕਰਨ ਦਾ ਮਤਲਬ ਇਹ ਨਹੀਂ ਵੀ ਕੱਲ੍ਹ ਨੂੰ ਇਹ ਵਧਾ ਕੇ ਇੱਧਰ ਸੁੱਟ ਦਈਏ। ਜਿੰਨਾ ਕੁਝ ਸਿੱਖੇ ਆ, 2 ਸਾਲ ਮੈਨੂੰ ਪਹਿਲਾਂ ਜੇਲ੍ਹ ਦੇ ਵਿੱਚ ਰਹਿਣ ਦਾ ਇਸੇ ਝੂਠੇ ਕਤਲ ਕੇਸ ਦੇ ਵਿੱਚ ਮੌਕਾ ਮਿਲਿਆ ਸੀ, ਇਤਿਹਾਸ ਪੜ੍ਹਿਆ, ਇਤਿਹਾਸ ਨੂੰ ਗੁਣਿਆ, ਸੋਚਦੇ ਹਾਂ ਵੀ ਤੁਹਾਡੇ ਨਾਲ ਉਹ ਸਾਂਝਾ ਕੀਤਾ ਜਾਵੇ। ਅੱਜ ਦੇ ਸਮੇਂ 'ਚ ਉਹਦੀ ਬਹੁਤ ਲੋੜ ਆ ਸਾਡੇ ਇਤਿਹਾਸ ਦੀ। ਦੂਸਰਾ ਪਾਸਾ ਜਿਹੜਾ ਅੱਜ ਦੇ ਕਾਲੇ ਕਾਨੂੰਨਾਂ 'ਤੇ ਬੋਲਣ ਦੀ ਗੱਲ ਆ, ਉਹ ਮੇਰੇ ਤੋਂ ਬਾਅਦ ਬੂਟਾ ਸਿੰਘ ਬੁਰਜਗਿੱਲ ਜੀ ਸਾਡੇ ਸੂਬਾ ਪ੍ਰਧਾਨ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ। ਮੈਂ ਥੋੜ੍ਹਾ ਜਿਹਾ ਤੁਹਾਨੂੰ ਇਤਿਹਾਸ ਦੇ ਨਾਲ ਜੋੜਨਾ, ਇਸ ਕਰਕੇ ਬੇਨਤੀ ਆ ਵੀ ਜਿਹੜਾ ਕਲਰ ਜਿਹਾ ਭਾਈ ਇਹਨੂੰ ਭਰ ਲਿਆ ਅਤੇ ਅਸੀਂ ਹੁਣ ਫੋਟੋ ਲੈਣ ਲੱਗੇ ਹਾਂ। ਜਦੋਂ ਗੱਲ ਨੂੰ ਸਮਝਣਾ ਹੋਵੇ ਤਾਂ ਸੌਖਾ ਜਿਹਾ ਫਾਰਮੂਲਾ ਹੁੰਦਾ ਇੱਕ, ਚੌਲਾਂ ਦਾ ਕੜਾਹਾ ਜੋ ਰਿੱਝਿਆ ਦੇਖਣਾ ਹੋਵੇ ਤਾਂ ਉਹਦੇ ਵਿੱਚੋਂ ਆਪਾਂ ਖੁਰਚਣੇ ਨਾਲ 2 ਚੌਲ ਕੱਢ ਲੈਂਦੇ ਹਾਂ, ਦੇਖ ਲੈਂਦੇ ਹਾਂ ਦੱਬ ਕੇ ਪੱਕ ਗਿਆ ਕਿ ਨਹੀਂ ਪੱਕ ਗਿਆ। ਅੱਜ ਜਿਹੜਾ ਬੇਈਮਾਨੀ ਵਾਲਾ ਕੜਾਹਾ ਪੱਕਿਆ ਹੋਇਆ ਤੁਹਾਨੂੰ ਥੋੜ੍ਹੀ ਥੋੜ੍ਹੀ ਜਿਹੀ ਸ਼ੋਅ ਜੀ ਕਰਕੇ ਦੱਸੂਗਾ, ਤੁਸੀਂ ਸਿੱਖਣ ਦੀ ਕੋਸ਼ਿਸ਼ ਕਰਨੀ ਹੈ। ਕਿਉਂਕਿ ਜਿਹੜੇ ਇੱਥੋਂ ਦੇ ਸਿਆਸੀ ਲੀਡਰ ਨੇ ਜਿਨ੍ਹਾਂ ਨੂੰ ਵਿਰਾਸਤ ਦੇ ਵਿੱਚ ਗੋਰੇ ਅੰਗਰੇਜ਼ਾਂ ਨੇ ਇਹ ਗੱਲ ਦਿੱਤੀ ਆ ਵੀ ਤੁਸੀਂ ਇਹਨਾਂ ਲੋਕਾਂ 'ਤੇ ਰਾਜ ਕਿਵੇਂ ਕਰਨਾ, ਭੁੱਲੇ ਨਹੀਂ ਹੋਣੇ ਮੈਨੂੰ ਲੱਗਦਾ ਆਪਾਂ ਜਲ੍ਹਿਆਂਵਾਲੇ ਬਾਗ ਨੂੰ, ਕਿਉਂਕਿ ਜਲ੍ਹਿਆਂਵਾਲੇ ਬਾਗ ਦੇ ਵਿੱਚ ਅੰਗਰੇਜ਼ਾਂ ਨੇ ਗੋਲੀ ਇਸ ਕਰਕੇ ਚਲਾਈ ਸੀ ਉੱਥੇ ਹਿੰਦੂ ਮੁਸਲਿਮ ਸਿੱਖ ਈਸਾਈ ਕਾਲੇ ਕਾਨੂੰਨਾਂ ਦੇ ਖਿਲਾਫ ਇਕੱਠੇ ਹੋ ਕੇ ਲੜਨ ਲੱਗੇ ਸੀ। ਇਸ ਕਰਕੇ ਗੋਰੇ ਹਾਕਮਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਭਾਰਤ ਦੇ ਕਿਰਤੀ ਲੋਕ ਉਹਨਾਂ ਨੂੰ ਇਸ ਧਰਤੀ ਤੇ ਹੁਣ ਰਹਿਣ ਨਹੀਂ ਦੇਣਗੇ, ਤਾਂ ਉਹਨਾਂ ਨੇ ਕਾਲੇ ਅੰਗਰੇਜ਼ਾਂ ਨੇ ਇੱਕ ਸੌਦਾ ਕੀਤਾ ਜਿਹੜਾ ਭਗਤ ਸਿੰਘ ਨੇ ਫਾਂਸੀ ਦੇ ਤਖ਼ਤੇ ਤੋਂ, ਤੁਹਾਡੇ ਦੁਆਬੇ ਦਾ ਮੁੰਡਾ ਸੀ ਜਾਣਦੇ ਹੋ ਭਗਤ ਸਿੰਘ ਨੂੰ, ਮੁੰਡੇ ਜਾਣਦੇ ਹੋ ਬਾਈ, ਉਹਨੇ ਫਾਂਸੀ ਦੇ ਤਖ਼ਤੇ ਤੋਂ ਰਾਜਗੁਰੂ ਸੁਖਦੇਵ ਨਾਲ ਜਦੋਂ ਫਾਂਸੀ ਚੜਿਆ ਤਾਂ ਇੱਕ ਨਾਰਾ ਲਾਇਆ ਸੀ ਸਾਮਰਾਜਵਾਦ ਮੁਰਦਾਬਾਦ ਤੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ ਦੇ ਨਾਰੇ ਆਪਾਂ ਬਹੁਤ ਚਿਰ ਦੇ ਲਾਏ ਨੇ, ਪਰ ਸਾਮਰਾਜਵਾਦ ਮੁਰਦਾਬਾਦ ਜਿਹੜਾ ਯਾਰ, ਜਿਹੜਾ ਬੰਦਾ ਅੱਜ ਤੋਂ 90 ਸਾਲ ਪਹਿਲਾਂ ਆ ਜਿਹੜੀ ਤੁਹਾਡੇ ਨਾਲ ਅੱਜ ਹੁੰਦੀ ਆ ਵੀ ਸਾਮਰਾਜ ਨੇ ਬਾਹਰਲੇ ਮੁਲਕਾਂ ਨੇ ਆ ਕੇ ਤੁਹਾਨੂੰ ਲੁੱਟਣਾ ਹੈ, ਇਹਦਾ ਮਤਲਬ ਕਰਾਮਾਤ ਸੀ ਕੋਈ ਜਿਹੜਾ 90 ਸਾਲ ਪਹਿਲਾਂ ਭਗਤ ਸਿੰਘ ਨੇ ਨਾਰਾ ਲਾਤਾ ਸਾਮਰਾਜਵਾਦ ਮੁਰਦਾਬਾਦ।
अज भाई उही साम्राज विदेशी कंपनियां दे रूप दे विच तुहाडी धरती नूं पै गया। पहला भारत मां नूं चौकीदारां ने बेइज्जता गहने करता। एक मां हुंदी आ साडी बच्चे नूं जन्म देण वाली, दूजी मां धरती मां, तीजी भारत मां। भारत मां नूं गहने करता फैसला हुण आपां करना है भी जिहड़ी साडी धरती मां जिहड़ी सानूं अन्न दिंदी आ सभनां नूं, कल्ले किसानां नूं नहीं, जो भी अन्न खा के जिउंदा उहदी मां धरती दा घोल चल पिया। मैनूं पता है मैं 2 साल जेल दे विच जिहड़े गुजारे ने झूठे कतल केस दे विच, तां गिठ जमीन पिछे 50% जिहड़े लोक सी ना गिठ जमीन पिछे कतल करके गए हुए सी। ते सानूं इस गल दा पता, पंजाबी धरती तो नहीं छड़दा, धरती मां का पैर धर दे दोगे किसी नूं? ऐ नहीं जी, नहीं मुक्का ताण के कही जांदा नहीं भाई, सिख लो मालवे वालिआं तों, क्योंकि सानूं पता तुसीं चिट्टे कपड़े ज्यादा पाउंदे, दुआबे वाले गुस्सा ना करो। आ तुहाडीआं पिन्नीआं ने साडा जिहड़ा मोर्चा सी ना, कहिंदे उत्थे बैठे पिन्नीआं ही खाई जांदे, भज दे तां दुआबे वाले सी, साडा इक जूरा सी तां साग वाले सी। जिहड़ा बाबे नानक तो गल शुरू कर लिए, जो हम गल नूं समझना की है, ये सब रौला बंद काणी दा जिहदे खिलाफ बाबा नानक बोलिया सी, ये सब रौला बंद काणी दा, जुलमां दी लम्मी कहानी दा, ये नहीं सौदे तकदीरां दे ते ना ये हत्थां दीआं लखीरां दे। तकदीरां बणाउणीआं पैंदीआं, इस गल दी तां समझ आ ना आपां नूं, बड़ी बनाई तकदीर नहीं कोई परौणी छड़दा, तकदीर बणाउणी पैंदी आ संघर्षां राहीं जिहड़ी आपां हुण बणाउण लगे आ। इस करके भरावो आपां बाबे नानक नाल ही जुड़दे आ। अज तो 500 साल पहला इस धरती दे उत्ते बाबे नानक ने हल वाया वाया भाई, बाबे नानक ने खेती कीती है। खेती करन तो बाद बाबे नानक ने एक चीज साडे सामने लियाती, की भला भाई, के सच्ची सुची किरत करन वाले लोग भाई लालो हुंदे आ, ते सच्ची सुची किरत कीती नूं लुटण वाले लोग मालक भागो हुंदे आ। भाई लालोआं ते मालक भागोआं दे विच जिहड़ी बाबे नानक ने खिच्ची लखीर आ, उह 10 गुरु इस गल दा गवाह ने, 10 गुरुआं दा इतिहास भई उस लखीर नूं मिटण नहीं दित्ता, परिवार शहीद कराए ने। आखिर उन्हां समें दे मलक भागुआं दे खिलाफ जदों श्री गुरु गोबिंद सिंह दा परिवार बारिया जांदा, 7 साल ते 9 साल दे बच्चे नीहां दे विच चिणे जांदे आ, तां फिर कौण आउंदा? उस तों बाद बंदा सिंह बहादुर जिहने माला छड ती सी, अज दे बाबा सानूं कहिंदा माला फोड़ो। यही गल कहनी है थोनों, दिमाग की तीजी अख खोलनी पैनी है, क्योंकि जिन्ना सियासतदान है जिन्ना ढोंकी बाबे आ कोई चंगा हो सकता नहीं, पर सियासतदाना तो मैं बड़ी आस नहीं रखता। इस गल का ख्याल रखियो, बंदे सिंह बरागी नूं बंदा सिंह बहादुर क्यों बनाउणा पिया सी गुरु गोबिंद सिंह नूं? क्योंकि उदों दे जिहड़े किरती किसान सी ਉਹਨਾਂ ਦੀ ਲੁੱਟ ਹੁੰਦੀ ਸੀ, ਤੇ ਸਾਡਾ ਸਾਰਿਆਂ ਨਾਲੋਂ ਪਹਿਲਾ ਤਹਿਸੀਲਦਾਰ ਕੌਣ ਸੀ ਬਈ? ਸਾਡਾ ਬਾਬਾ ਬੰਦਾ ਸਿੰਘ ਬਹਾਦਰ। ਸੁੱਟੀ ਮਾਲਾ ਚੱਕਿਆ ਖੰਡਾ, ਤੇ ਸਰ ਤੁਹਾਨੂੰ ਜ਼ਮੀਨਾਂ ਦੀ ਵੰਡ ਕਰਕੇ ਦਿੱਤੀ ਆ, ਪਤਾ ਬਈ? ਨੌਜਵਾਨ ਮੁੰਡੇ ਹੱਥ ਖੜੇ ਕਰੋ ਜੇ ਪਤਾ ਵੀ ਪਹਿਲਾ ਤਹਿਸੀਲਦਾਰ ਬਾਬਾ ਬੰਦਾ ਸਿੰਘ ਬਹਾਦਰ ਸੀ, ਤੇ ਅੱਜ ਬੰਦਾ ਸਿੰਘ ਬਹਾਦਰ ਦੀ ਦਿੱਤੀ ਹੋਈ ਜ਼ਮੀਨ ਖੋਣ ਨੂੰ ਆ ਗਿਆ ਸਾਮਰਾਜ ਜਿਹੜਾ ਭਗਤ ਸਿੰਘ ਨੇ 90 ਸਾਲ ਪਹਿਲਾਂ ਦਿਖਾਇਆ ਸੀ। ਜਾਣ ਦੇ ਦਿਓਗਾ ਜ਼ਮੀਨਾਂ ਬਈ?
नहीं जान देंगे सानू भी आई लगता भी नहीं जान देंगे सो फिर इस गल से जो अज के समय को समझना मैं कहना तीजी अख जरूर खुलनी चाहिए है क्योंकि साड़िया दो अखा घटा जेड़े सियासतदाना ने विरासत अंग्रेजा तो राज लिया सी उन्होंने पाड़ो ते राज करो वाली नीति आ जड़ी उहदे ते पहरा दे के सानू खखड़िया कीता धर्मां दे नाते जातां दे नाते जां सूबियां दे नाते पाड़ो ते राज करो इस गल ते उन्होंने पहरा दिता ता के दो अखां दे विच कट्टा पा के उन्हां दी राजनीति चलदी रहे पर तीजी अख खोलण वाले जां खुली अख वाले मैं तुहानू बंदे दिखाउण लग्गिया मेरे इलाके का एक बेड़े वाला मुंडा सी उहदा नाम भाई संतराम अदासी जानदे दुआबे वाला संतराम अदासी बेड़े वाले का मुंडा सी गरीबो गरीबी पढ़ गया मास्टर लग गया ते उदों साडे जंग चलदी हुंदी सी मैनूं पता बाबा बूझा सिंह दुआबे वाला शेर आप तां हनी अनपढ़ सी पर यूनिवर्सिटी वाले विद्यार्थियों नूं पढ़ाउंदा रहा चंडे होए भरावो उहदे उहदे विचारां दा राज रूस की धरती ते बाबा नानक दा राज 40 साल रहा 1917 तों लाके 40 साल गण लो जदों असली कम्युनिस्ट हुंदे सी ते 25 साल रहा चीन की धरती ते जदों असली कम्युनिस्टां दा राज सी मैं कहूंगा बाबे नानक वाला काली जिहड़ा काली वंड खत्म करन वाला राज सी ਉਹ ਆਇਆ ਦੁਨੀਆ ਤੇ ਜਿਹਨੂੰ ਆਪਾਂ ਹੁਣ ਵੀ ਲੈ ਕੇ ਆਉਣਾ ਜੇ ਇਹਨਾਂ ਭੂਸੇ ਹੋਏ ਲੀਡਰਾਂ ਦੀਆਂ ਪਾਰਟੀਆਂ ਨੂੰ ਛੱਡ ਕੇ ਥੁੱਕ ਦਿੱਤੇ ਆਪੇ ਹੀ ਚੱਟ ਜਾਂਦੇ ਕਿਉਂ ਵੀ ਗੱਲ ਠੀਕ ਲੱਗਦੀ ਆ ਆ ਜਿਹੜਾ ਪਿਛਲੇ ਸਾਲ ਬੀਬਾ ਹਰਸਿਮਰਤ ਕੌਰ ਕੁਰਸੀ ਛੱਡ ਕੇ ਆਈ ਆ ਜਿਹੜੀਆਂ ਪਿਛਲੀਆਂ ਦੋ ਲੈਣਾ ਪੜੀਆਂ ਵਾਅਦੇ ਕਰਦੀਆਂ ਨੇ ਕੱਚੀ ਮਸ਼ੂਕ ਵਾਂਗੂ ਆਪੇ ਥੁੱਕ ਕੇ ਤੇ ਆਪੇ ਹੀ ਚੱਟ ਲੈ ਢੁੱਕਦੀਆਂ ਨੀ ਜਮਾਂ ਢੁੱਕਦੀਆਂ ਤੇ ਐ ਦੇਖੋ ਵੀ ਜਿਹੜਾ 7 ਸਾਲ ਪਹਿਲਾਂ ਬੰਦਾ ਲਿਖ ਗਿਆ ਉਹ ਕੌਣ ਸੀ ਫਿਰ ਬਈ ਇਸ ਕਰਕੇ ਜਿਹਦੀ ਤੀਜੀ ਅੱਖ ਖੁੱਲੀ ਸੀ ਆਉਣ ਵਾਲਾ ਜ਼ਮਾਨਾ ਜਿਹਦਾ ਸੀ ਇਹਦਾ ਮਤਲਬ ਉਹੀ ਲਿਖ ਕੇ ਗਿਆ ਨਾ ਅੱਜ ਉਹਨਾਂ ਕਲਮਾਂ ਨੂੰ ਲਿਖਣ ਵਾਲੇ मोदी ਨੂੰ ਜਾਂ ਤਾਂ ਅਰਬਨ ਨਕਸਲੀ ਲੱਗਦੇ ਆ ਅਰਬਨ ਨਕਸਲੀਆਂ ਦੀ ਮੈਂ ਤੁਹਾਨੂੰ ਮਾੜੀ ਜੀ ਹਿਸਟਰੀ ਦੱਸਣੀ ਆ ਅੱਜ ਤੋਂ ਮੈਨੂੰ ਲੱਗਦਾ 30 ਸਾਲ ਪਹਿਲਾਂ ਹైదరాబాద్ ਤੱਕ ਰੈਲੀ ਹੋਈ ਸੀ ਕਿਸਾਨਾਂ ਦੀ ਰੈਲੀ ਮੈਂ ਉਹ ਲੱਖੋਵਾਲ ਯੂਨੀਅਨ 'ਚ ਕੰਮ ਕਰਦਾ ਸੀ ਅਸੀਂ ਉਸ ਰੈਲੀ ਦੇ ਵਿੱਚ ਗਏ ਹੋਏ ਸੀ ਸਟੇਜ ਇੱਕ ਉੱਚੀ ਸੀ ਵੱਡਾ ਇਕੱਠ ਸੀ ਇੱਕ ਬੰਦੇ ਨੂੰ ਉੱਥੇ ਬੋਲਣ ਲਈ ਭੇਜਿਆ ਉਹਦੇ ਭਰਾਵੋ ਲੱਤਾਂ ਹੈ ਨਹੀਂ ਸੀ ਦੁਨੇ ਲੱਤਾਂ ਖੜੀਆਂ ਸੀ ਅਪਾਹਜ ਸੀ ਬੰਦਾ ਰੇੜੀ ਤੇ ਆਇਆ ਹੋ 15 ਕੁ ਮਿੰਟ ਬੋਲਿਆ ਹੋ ਚੰਗੀ ਗੱਲ ਕੀਤੀ ਮੈਂ ਵੀ ਉਦੋਂ ਜਿਵੇਂ ਹੁਣ ਤੁਹਾਡੇ ਬਾਹਰ ਲਿਖੜੇ ਗੱਲਾਂ ਕਰੀ ਜਾਂਦੇ ਗੱਲਾਂ ਜੀਆਂ ਵੀ ਸੁਣਦਾ ਹੁੰਦਾ ਜੀ ਇਹਨਾਂ ਦੀ ਵਧੀਆ ਤੇ ਬਾਹਰ ਵੀ ਗੱਲਾਂ ਜੀਆਂ ਸੁਣੀ ਜਾਂਦਾ ਹੁੰਦਾ ਸੀ ਪਰ ਉਹਦੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਸੀ ਅੱਜ ਜਦੋਂ ਸੁਣਦੇ ਆ ਉਹ ਜਿਹੜਾ ਅਪਾਹਜ ਬੰਦਾ ਜਿਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ ਕਲਮ ਕੰਮ ਕਰਦੀ ਆ ਉਹਦੀ ਅੱਜ ਭਾਈ ਉਹਨੂੰ मोदी ने अर्बन नक्सलिया कह के उम्र कैद की सजा दे दी अज जेल च दिन कटी कर रहा कला नहीं उन्हें कलमा वाले जेड़े जेड़े फांसी हुकूमत के खिलाफ लिखते ने अज 12 लोग जेलों के बंद ने आ तुम देखा होना जदों किसी पत्रकार ने मोदी हुकूमत के खिलाफ लिखा किसी गाउण वाले ने मोदी हुकूमत ने गाया जा जिन्हें भी किसान घोर की हमायत की फर लाए धमकिया आई है किसी नु ईडी आ गई की कहते जो टैक्स जो है टैक्स सारे चोरी कर दे कल थोड़ी करते बेचारे सो इस गल तो जो आप इस गल न समझना के जेड़ा चोर है चोर चौकीदार बनिया होया ते बड़े चोरों नु दलाली दे के चौकीदार साडा जिहड़ा उहनां दा रल गया ते तुसीं उहदा इलाज करन लई दिल्ली दरबार दे बार्डरां दे बैठे हो सो मैं एक गल तां जरूर कहना चाहुंदा एक तां सानूं वोटां वालिआं ने कमले कीता साडी जवानी उहनां ने रोल के रखी आ
मैनू आ गल याद आनी होंगी एक जो वोटों वाले ने नौजवानों गुमराह किया पिछले साल जब कोरोना आया तो मैं कोरोना एक बधाई जरूर दिना हुंदा बोलदा भी कोरोना बधाई कहड़ी गल दी है क्योंकि उन्हें साडा जनूथ है जिहड़ा आ नौजवान पीढ़ी वह सानू वापस करती वोट बटोरू टोलियां नू लागियां ब्रेकां असि महीना सोशल मीडिया देखते रहे घर च बैठे सानू पता लग गया भी जिहड़ा कोरोना है एक बीमारी आ आम महामारी नहीं है यानी कोरोना कोरोना करके किवें मुल्क नू बेचना सी किवें दुनिया पद्धर ते पोलसियां लग साडे ते लदनियां सी किरती लोकां ते उहदी आड़ दे थल्ले असी नौजवानां नू नाल लिया असी नौजवानां नू नाल लैके संघर्ष शुरू कीते जिहड़ा नौजवान ਵੱਡੇ ਕਾਫਲਿਆਂ ਦੇ ਵਿੱਚ ਅੱਜ ਵੀ ਸਾਡੇ ਸੰਗਰਾਮ ਦੇ ਵਿੱਚ ਨੇ ਪਹਿਲਾਂ ਉਹਨਾਂ ਦੀ ਡਿਊਟੀ ਕੀ ਹੁੰਦੀ ਸੀ ਕਮਰੇ ਕੀਤਾ ਸੀ ਇਹਨਾਂ ਨੇ ਇੱਕ ਤਾਂ ਵੋਟਾਂ ਵਾਲਿਆਂ ਨੇ ਇੱਕ ਕੁਛ ਕੁ ਗਾਇਕ ਜਿਹੜੇ ਅੱਜ ਗੱਡੀਆਂ ਲਈ ਬੈਠੇ ਨੇ ਉਹਨਾਂ ਨੇ ਵੀ ਕਸਰ ਨਹੀਂ ਛੱਡੀ ਸਾਡੀ ਇਸ ਨੌਜਵਾਨੀ ਨੂੰ ਕਿਰਾਹੇ ਪਾਉਣ ਦੀ ਮੈਂ ਹੁਣ ਵੀ ਬੋਲਦਾ ਕਹਿੰਦਾ ਤੇ ਅੱਜ ਵੀ ਆ ਦੁਆਬੇ ਦੀ ਸਟੇਜ ਤੇ ਚੈਲੰਜ ਕਰਤਾ ਉਸ ਬੰਦੇ ਨੂੰ ਜਿਹੜਾ ਨੂੰ ਜਦੋਂ ਸਾਡੀ 16 ਸਾਲ ਦੀ ਬੱਚੀ ਨੇ ਲਾਲ ਲੀੜੇ ਪਾ ਕੇ ਸੜਕ ਤੋਂ ਦੀ ਤੁਰੀ ਸੀ ਤਾਂ ਉਸ ਕੰਜਰ ਦੇ ਪੁੱਤ ਨੂੰ ਦਿਸ ਗਿਆ ਕਿ ਨਾ ਉਹ ਦੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ ਸਮਝ ਗਿਆ ਬਈ ਗੀਤ ਆਇਆ ਸੀ ਉਹ ਦੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ ਉਹ ਹੁਣ ਉਹ ਦਿੱਲੀ 'ਚ ਬੈਠਾ ਸੰਸਦ ਮੈਂਬਰ ਬਣਿਆ ਜਿਹਨੇ ਇਹ ਗੀਤ ਲਿਖਿਆ ਸੀ ਅੱਜ ਜਿਹੜੀ ਦਿੱਲੀ ਦੀਆਂ ਸੜਕਾਂ ਤੇ ਅੱਗ ਲੱਗੀ ਹੋਈ ਆ ਨੱਚਦੀ ਦੀ ਬਾਹ ਫੜ ਲਈ ਡਾਕਾ ਤਾਂ ਨੀ ਮਾਰਿਆ ਪਤਾ ਨੀ ਉਹ ਲੱਗਣ ਦਿੱਤਾ ਸਾਡੀ ਜਵਾਨੀ ਨੂੰ ਸਾਡੀ ਧੀ ਭੈਣ ਕਹਿੰਦੀ ਕੋਈ ਅੱਖ ਫੜ ਕੇ ਤਾਂ ਝਾਕੇ ਉਹ ਕਹਿੰਦਾ ਨੱਚਦੀ ਦੀ ਬਾਹ ਫੜ ਲਈ ਡਾਕਾ ਤਾਂ ਨੀ ਮਾਰਿਆ ਸਾਨੂੰ ਪਤਾ ਹੀ ਨੀ ਲੱਗਣ ਦਿੱਤਾ ਸੋ ਪਿਆਰੇ ਲੋਕੋ ਸਾਡੇ ਗੁਰੂਆਂ ਦਾ ਇਤਿਹਾਸ ਹੈ ਸਾਡੇ ਉਹਨਾਂ ਸੂਰਮਿਆਂ ਦਾ 23 ਮਾਰਚ ਦੇ ਸ਼ਹੀਦਾਂ ਦਾ ਗਦਰੀ ਬਾਬਿਆਂ ਦਾ ਭਗਤ ਸਰਾਭਿਆਂ ਦਾ ਇਤਿਹਾਸ ਹੈ ਸੁਣਿਆ ਜਾ ਸਕਦਾ ਅਸੀਂ ਉਸ ਦਿਨ ਮਿਲਦਾ ਸੀ 23 ਮਾਰਚ ਨੂੰ ਜਦੋਂ ਰਵਿੰਦਰ ਗਰੇਵਾਲ ਨੇ ਉੱਥੇ 2 ਘੰਟੇ ਦਾ ਪ੍ਰੋਗਰਾਮ ਦਿੱਤਾ ਕੀ ਕਹਿੰਦਾ ਸੀ ਉਹ ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ ਦੇਸ਼ ਤੋਂ ਪਿਆਰੇ ਇਹਦੇ ਲੋਕ ਹਾਣੀਆਂ ਬਈ ਅਸੀਂ ਤੋੜ ਦੇਣੀ ਅਸੀਂ ਤੋੜ ਦੇਣੀ ਲਹੂ ਪੀਣੀ ਜੋ ਕਹਾਣੀਆਂ ਉਹ ਅਸੀਂ ਤੋੜ ਦੇਣੀ ਅਸੀਂ ਥੱਲੇ ਮੇਲਦੇ ਸੀ ਕਿਹੜੇ ਭੰਗੜੇ ਪਾਉਂਦੇ ਸੀ ਭੰਗੜਾ ਇਹਨਾਂ ਦੇ ਵੀ ਪੈ ਸਕਦਾ ਸੋ ਸਾਨੂੰ ਇਤਿਹਾਸ ਯਾਦ ਰੱਖਣਾ ਪਊਗਾ ਜਿਹੜਾ ਗੁਰੂ ਗੋਬਿੰਦ ਸਿੰਘ ਜਾਂ ਸਾਡੇ 10 ਗੁਰੂ ਸਾਡੀ ਡਿਊਟੀ ਲਾ ਕੇ ਗਏ ਆ ਜਬਰ ਸੰਘ ਭਿੜਨ ਦੀ ਅੱਜ ਜਿਹੜੀ ਬਾਬਾ ਨਾਨਕ ਨੇ ਲੜਾਈ ਸ਼ੁਰੂ ਕੀਤੀ ਸੀ ਉਹਦਾ ਹਾਲ ਕੀ ਹੈ ਮੋਟੇ ਦੇ ਤੌਰ ਤੇ ਜੇ ਸਮਝਣਾ ਹੋਵੇ ਮੰਨ ਲਓ ਤੁਸੀਂ ਹਿੰਦੁਸਤਾਨ ਦੇ ਵਾਸੀ ਹੋ ਤੁਹਾਡੀ ਗਿਣਤੀ 100 ਹੈ ਤੇ ਜਿਹੜੀ ਹਿੰਦੁਸਤਾਨ ਦੀ ਪੂੰਜੀ ਹੈ ਉਹ ਵੀ 100 ਰੁਪਇਆ ਮੰਨ ਲਈਏ ਤਾਂ ਜਦੋਂ ਮੋਦੀ ਹਕੂਮਤ ਸ਼ੁਰੂ ਹੋਈ ਆ 2014 ਦੇ ਅੰਕੜੇ ਦਊਂਗਾ ਐਨੀਆ ਦਾ ਮਤਲਬ ਵੀ ਜਿਹੜਾ ਨੇ ਉਦੋਂ ਪਹਿਲਾਂ ਰਾਜ ਕੀਤਾ ਵੀ ਉਹ ਤੁਹਾਡੀ ਸੇਵਾ ਕਰਦੇ ਹੋਏ ਮੁਲਕ ਉਹਨਾਂ ਨੇ ਵੀ ਵੇਚਿਆ ਆ ਨੀਤੀਆਂ ਚ ਉਹਨਾਂ ਦਾ ਵੀ ਸਾਂਝ ਆ ਪਰ ਮੋਦੀ ਵਾਲੇ ਅੰਕੜੇ ਦੇਣ ਲੱਗਿਆ ਯਾਰ ਕੁੱਟ ਅੰਕੜੇ ਨੀ ਹੈ ਝੂਠ ਮਾਰਨ ਦਾ ਫਾਇਦਾ ਨੀ 2016 ਦੇ ਅੰਕੜੇ ਹੈਗੇ ਇਹ ਪੁੱਠੇ ਲੋਟ ਹੋ ਗਏ ਭਾਈ ਮਲਕ ਭਾਗਵਾ ਕਰੀ ਨੂੰ ਹੋਰ ਚੱਲਿਆ ਗਿਆ ਸਿਸਟਮ ਜਿਹੜਾ 1% ਬੰਦਾ ਸੀ ਉਹਦੇ ਕੋਲ ਚਲੇ ਗਏ 58
ਜਿਹੜਾ ਤੁਸੀਂ 99 ਸੀ ਤੁਹਾਡੇ ਕੋਲੇ ਰਹਿ ਗਏ 42 17 ਦੇ ਵੀ ਅੰਕੜੇ ਹੈ ਨਹੀਂ 18 ਦੇ ਹੈ ਵਾਧਾ ਰਿਹਾ ਨਾਲੇ ਉਹਨਾਂ ਦੀ ਪੂੰਜੀ ਵਾਧੀ ਰਹੀ ਸੋ ਇਸ ਲੁੱਟ ਦੇ ਖਿਲਾਫ ਲੜਨ ਦੇ ਲਈ ਸਾਡਾ ਬਾਬਾ ਨਾਨਕ ਸੁਨੇਹਾ ਦੇ ਕੇ ਗਿਆ ਅੱਜ ਇਹ ਜਿਹੜਾ ਗੱਦੀਆਂ ਤੇ ਰਾਜ ਕਰਦੇ ਆ ਬਦਲ ਬਦਲ ਇਸ ਲੁੱਟ ਦੇ ਖਿਲਾਫ ਇਹਨਾਂ ਨੇ ਨਹੀਂ ਲੜਨਾ ਲੜੂ ਕੌਣ ਕੱਠ ਲੋਹਾ ਦੀ ਲੱਠ ਸਿਰ ਵਿੱਚ ਜ਼ਾਲਮ ਦਾ ਦਰ ਬੱਜੂਗਾ ਉਦੋਂ ਫਿਰ ਇਹਨਾਂ ਨੂੰ ਸੁਰਤ ਆਉਣੀ ਆ ਉਦੋਂ ਲੜਿਆ ਜਾਣਾ ਅੱਜ ਤੁਸੀਂ ਦੇਖਦੇ ਹੋ ਜਦੋਂ ਤੁਹਾਡਾ ਕੱਠ ਹੋਇਆ 6 ਮਹੀਨੇ ਹੋ ਗਏ ਬਾਈ ਵੀ ਦੱਸ ਕੇ ਗਿਆ ਟੋਲ ਪਲਾਜ਼ਾ ਲਈ ਫਰੀ ਆ ਨਾ ਮੈਨੂੰ ਇੱਕਦਮ ਮਹਿਲ ਕਲਾਂ ਇੱਕ ਬੰਦਾ ਕਹਿੰਦਾ ਆ ਲਓ ਪ੍ਰਧਾਨ ਜੀ 1000 ਰੁਪਇਆ ਫੰਡ ਮੈਂ ਕਿਹਾ ਵੀ ਅਸੀਂ ਕੀ ਕਰਨਾ ਟੋਲ ਪਲਾਜ਼ੇ ਤੇ ਬੈਠੇ ਸੀ ਜਦੋਂ ਆਪਾਂ ਪੰਜਾਬ ਚ ਸੀ ਕਹਿੰਦਾ ਵੀ ਮੇਰੀ ਗੱਡੀ ਦਾ ਅੱਜ ਹੀ ਆ 3 ਨਾਕਿਆਂ ਦਾ ਕਹਿੰਦਾ 2800 ਰੁਪਇਆ ਬਚ ਗਿਆ ਕਹਿੰਦਾ ਮੇਰਾ ਕੀ ਢੱਡ ਦੁਖਦਾ ਟਰਾਲਿਆਂ ਵਾਲੇ ਕਿੰਨੀ ਲੁੱਟ ਹੁੰਦੀ ਹੋਊ ਇਹਦਾ ਹਿਸਾਬ ਕਿਤਾਬ ਆਪਾਂ ਲਾ ਕੇ ਦੇਖੋ ਹੁਣ ਜਦੋਂ ਤੁਸੀਂ ਇਕੱਠੇ ਹੋ ਸੰਘਰਸ਼ ਦੇ ਰਾਹ ਤੇ ਤਾਂ ਫਿਰ ਟੋਲ ਪਲਾਜ਼ਾ ਤੇ ਕੋਈ ਉਹ ਲੱਗਦਾ ਨਹੀਂ ਜਿਹੜਾ ਹੈਗਾ ਟੈਕਸ ਸੋ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਕਰਕੇ ਮੈਨੂੰ ਲੱਗਦਾ ਵੀ ਥਾਂ ਲੈਣਾ ਇੱਕ ਤਾਂ ਗੁਰੂ ਗੋਬਿੰਦ ਸਿੰਘ ਨੂੰ ਇਸ ਪਵਿੱਤਰ ਧਰਤੀ ਤੋਂ ਸੁਨੇਹਾ ਦੇਣਾ ਹੈ ਬਾਕੀ ਦੀਆਂ ਗੱਲਾਂ ਤੁਹਾਡੇ ਨਾਲ ਪ੍ਰਧਾਨ ਜੀ ਕਰਨਗੇ ਗੁਰੂ ਗੋਬਿੰਦ ਸਿੰਘ ਨੂੰ ਵਿਸ਼ਵਾਸ ਦਿਵਾਉਣਾ ਆਪਾਂ ਬਾਪੂ ਵੇਖਦਾ ਰਹੇ ਤੂੰ ਬੈਠ ਕੰਡੇ ਬਾਪੂ ਵੇਖਦਾ ਰਹੇ ਤੂੰ ਬੈਠ ਕੰਡੇ ਕਿਵੇਂ ਤਰਨ ਜਿਝਾੜ ਅਜੀਤ ਤੇਰੇ ਟੁੱਬੀ ਮਾਰ ਕੇ ਸਰਸਾ ਦੇ ਰੋਡ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ ਇਸ ਕੱਚੀ ਚਮਕੌਰ ਦੀ ਗੜੀ ਮੂਹਰੇ ਕਿਲਾ ਦਿੱਲੀ ਦਾ ਅਸੀਂ ਝਕਾ ਸੋ ਭਰਾਵੋ ਚਾਰ ਲੈਣਾ ਤੁਹਾਡੇ ਨਾਲ ਆਖਰੀ ਸਾਂਝੀਆਂ ਕਰਦੀਆਂ ਬੋਲਿਆ ਨਹੀਂ ਜਾਂਦਾ ਬੱਖੀਆਂ ਦੁਖਦੀਆਂ ਮਾਫੀ ਦੇ ਦਿਓਗੇ ਕੀ ਆ ਬਈ ਮੈਨੂੰ ਜਾ ਰਿਹਾ ਆਤਮ ਮੈਂ ਪਹਿਲਾਂ ਗਾਇਕ ਰਿਹਾ ਆ ਤੁਹਾਡਾ ਗਾਇਕ ਰਿਹਾ ਬਜ਼ਾਰੂ ਨੇ ਕਿਸਾਨਾਂ ਮਜ਼ਦੂਰਾਂ ਦੇ ਧਾਰਮਿਕ ਗੀਤ ਗਾਏ ਨੇ ਜਾਂ ਕਿਰਤਨੀ ਲੁੱਟ ਦੇ ਗੀਤ ਗਾਏ ਨੇ ਰੁੱਸੇ ਮਹਾਰਾ ਅਸੀਂ ਮੋੜ ਕੇ ਲਿਆਉਣੀਆਂ ਨੇ ਜਿਹੜੀਆਂ ਮੋਦੀ ਹੁਣਾਂ ਨੇ ਸਾਥੀਆਂ ਬਹਾਰਾਂ ਸਾਡੇ ਖੇਤਾਂ ਦੀਆਂ ਸਾਡੀ ਜਵਾਨੀ ਦੀਆਂ ਉਹ ਰੁੱਸੀਆਂ ਬਹਾਰਾਂ ਅਸੀਂ ਮੋੜ ਕੇ ਲਿਆਉਣੀਆਂ ਨੇ ਧੋਵਾਂਗੇ ਗਵਾਰ ਜੇਰਾ ਵਿੱਚ ਭੌਣ ਦੇ ਸਿਰ ਵੱਢਣੇ ਨੇ ਸਿਰ ਵੱਢਣੇ ਨੇ 21ਵੀਂ ਸਦੀ ਦੇ ਰੌਣ ਦੇ ਸਿਰ ਵੱਢਣੇ ਨੇ ਕਹਿੰਦੇ ਸਾਥੀਆਂ ਵੱਢਣੇ ਆ ਸਾਰੇ ਹੁਣ ਤਾਂ ਰਾਵਣ ਦੀ ਸਿਆਣ ਆ ਗਈ ਹੁਣ ਤਾਂ ਮਲਕ ਭਾਗਵਾ ਦੀ ਸਿਆਣ ਆ ਗਈ ਤੇ ਤੀਜੀ ਅੱਖ ਜੇ ਖੋਲ ਕੇ ਰੱਖਣੀਆਂ ਜਵਾਨਾਂ ਨੇ ਤਾਂ ਭਗਤ ਸਿੰਘ ਦਾ ਮੋੜਿਆ ਹੋਇਆ ਵਰਕਾ ਜਦੋਂ ਭਗਤ ਸਿੰਘ ਜੇਲ੍ਹ ਨੂੰ ਗਿਆ ਫਾਂਸੀ ਤੇ ਨੂੰ ਗਿਆ ਤਾਂ ਪੜ੍ਹਦਾ ਪੜ੍ਹਦਾ ਕਿਤਾਬ ਦਾ ਵਰਕਾ ਮੋੜ ਕੇ ਗਿਆ ਸੀ ਤੇ ਆਉਣ ਵਾਲੇ ਨੌਜਵਾਨ ਉੱਥੋਂ ਕਿਤਾਬ ਪੜ੍ਹਨੀ ਸ਼ੁਰੂ ਕਰਨਗੇ ਭਗਤ ਸਿੰਘ ਦੀਆਂ ਕਿਤਾਬਾਂ ਪੜ੍ਹੋ ਦਿਮਾਗ ਦੀ ਤੀਜੀ ਅੱਖ ਖੋਲੋ ਐਵੇਂ ਨਾ ਮੇਰੇ ਮਗਰ ਵੀ ਟੁੱਟ ਕੇ ਲੱਗ ਜਾਇਓ ਵੀ ਮੈਂ ਬਹੁਤ ਖਰਾ ਹੋਊਂ ਪਰਖ ਲਿਓ ਪਹਿਲਾਂ ਹੁਣ ਤੱਕ ਲੀਡਰਾਂ ਦੇ ਲੈਕਚਰਾਂ ਤੇ ਮਰਦੇ ਰਹੇ ਆ ਪਹਿਲਾਂ ਖੰਡੇ ਦੀ ਧਾਰ ਤੇ ਲਾ ਕੇ ਪਰਖ ਲਿਓ ਮੈਨੂੰ ਇਸ ਗੱਲ ਤੇ ਪੂਰਨ ਭਰੋਸਾ ਜੇ ਸਹੀ ਸੇਧ ਮਿਲ ਜੇ ਅੱਜ ਸਾਨੂੰ ਕਹੀ ਜਾਂਦੇ ਆ ਏਕਤਾ ਰੱਖੋ ਏਕਤਾ ਰੱਖੋ ਭਰਾ ਮੇਰੇ ਦੁਆਬਿਆਂ ਮੈਨੂੰ ਪਤਾ ਪਿੰਨੀਆਂ ਤੁਸੀਂ ਜ਼ਿਆਦਾ ਸਿੰਘੂ ਬਾਰਡਰ ਵਾਲਿਆਂ ਨੂੰ ਖਵਾਈਆਂ ਸਾਡੇ ਜਿਹੜੇ ਅਮਰੀਕਾ ਦਾ ਹਮਲਾ ਅਮਰੀਕਨ ਸੁੰਡੀ ਨੇ ਕੀਤਾ ਜਾਂ ਮਾਲਵਾ ਤੇ ਉੱਧਰ ਕੱਟ ਗਈਆਂ ਗੁੱਸਾ ਨਾ ਕਰੋ ਹੁਣ ਥੋਤੋਂ ਪਿੰਨੀਆਂ ਨਹੀਂ ਮੰਗਦੇ ਹੁਣ ਥੋਤੋਂ ਹਾਏ ਨਹੀਂ ਮੰਗਦੇ ਆ ਬਈ ਕੁੱਲੀਆਂ ਅਸੀਂ ਪਾ ਲਈਆਂ ਤੁਸੀਂ ਹਾਜ਼ਰ ਹੋ ਜਾਓ ਠੀਕ ਹੈ ਤੇ ਫਿਰ ਕੁੱਲੀ ਕੁੱਲੀ ਨੂੰ ਕਿਲਾ ਬਣਾਉਣਾ ਪਾ ਅਖੀਰ ਤੇ ਅਖੀਰ ਤੇ ਇੱਕੋ ਹੀ ਗੱਲ ਕਰਨੀ ਆ ਚਾਰ ਕਿਨਾਰੇ ਲਾ ਕੇ ਅਡਾਨੀਆਂ ਅਬਾਨੀਆਂ ਨੂੰ ਤੇ ਸਾਮਰਾਜੀਆਂ ਨੂੰ ਭਜਾਉਣਾ ਸਾਮਰਾਜਵਾਦ ਮੁਰਦਾਬਾਦ ਸਾਮਰਾਜਵਾਦ ਮੁਰਦਾਬਾਦ ਲੁੱਟੀ ਦੇ ਲੋਕਾਂ ਦਾ ਜਿੰਦਾਬਾਦ ਮੈਂ ਕਹੂੰਗਾ ਗੱਲ
पै जान जे अके